रोजाना लोकना टीवी का स्पैशल प्रोग्राम प्राइम मुद्दा देख रहे हो तुसी ते मैं हाँ लखविंदर सिंह मान लैके हाजिर हाँ पंजाब की राजनीति दियां कुछ वड्डियां ते अहम खबरां। अज दे इस प्रोग्राम दे विच गलबात की जाएगी सरकारी अधिकारियों की। पंजाब दे सरकारी अधिकारी हुण पंजाब तो पंजाब की सरकार तो बाहर होकर चलन लगे ने। आखिर की कारण ने भी पंजाब दे सरकारी जो बड़े अधिकारी ने उन्हां दे उपर हुण कोई डर नहीं रहा सरकार दा ते अपनी मनमर्जियां करदे हुए नज़र आ रहे ने। किस मामले दे विच असीं इह गल कह रहे हां उस मामले दी विस्थार दे नाल गलबात करांगे। नाल ही नाल गलबात करांगे जोरां शोरां दे नाल चली हुई एक जांच दी, जिस जांच के उपर आम आदमी पार्टी नूं बड़ा माण सी अते पंजाब दे बड़े कांग्रसी लीडर नूं फड़न दे दावे तक किए गए सी। लेकिन इस दे विच भी शर्मिंदगी उठाउणी पई है, किरकिरी होई हैगी आम आदमी पार्टी दी। किहड़ी जांच दी गल कर रही है ते जांच दा रिजल्ट की आया उस बारे गलबात करांगे। गलबात करांगे आखिर पंजाब दे MPs नूं बंधुआ मजदूर कहा गया, किस व्यक्ति दे वल्लों किस लीडर दे वल्लों यह उपाधि दी गई है पंजाब दे MPs नूं कि वह केजरीवाल दे बंधुआ मजदूर ने। आखिर किन्ना संदर्भ दे विच यह उपाधि दी गई है उस बारे भी विस्तार दे नाल गलबात करांगे। तो गलबात करन दे लई मैं नाल जुड़े हुए ने प्रोफेसर मनजीत अणकी जी, सब तो पहला स्वागत करते हैं। अणकी जी स्वागत है प्रोग्राम दे विच। बहुत बहुत शुक्रिया लखविंदर जी। अणकी सर, पंजाब सरकार जिहड़ी कि लगातार सख्त रवैये दे नाल सत्ता दे विच आई सी, जदों सत्ता दे विच आई सी शायद अधिकारियों नूं हत्थां पैरां दी पै गई सी। गल करिए दफ्तरां दी टाइमिंग दे नाल अफसर अधिकारी दफ्तरां च पहुँचण लगे सी अते काम काज दे विच भी तेजी हुई नज़र आउंदी नज़र आई सी। लेकिन 3 महीने वीते वीते हालात बदलन लगे ने। जेकर गल कहीए अधिकारियों दे उपरों शायद सरकार दा डर सरकार दा खौफ खत्म हुंदा जा रहा है क्योंकि हुण ओह मनमानियां दे उपर उतरे आए ने। गल करिए उन्हां लिस्टां दी, गल करिए उन्हां सारे डाटियां दी जिहड़े डाटे सरकार वल्लों 36,000 कच्चे मुलाजमां नूं पक्के करन दे लई अधिकारियां तों मंगे गए सी, ओह डाटे नहीं दित्ते गए। आखिर की कारण है वी इह खौफ इन्नी जल्दी खत्म किवें हो गया? अधिकारी आप मुहारे क्यों करना काम शुरू कर दिता उन्हां ने? हाँ लखविंदर जी, बड़ा महत्वपूर्ण प्रश्न तुसीं कीता क्योंकि जिस तरीके ने जदों की सरकार आई है सरकार का सब तो मुढ़ला यत्न यो ही आ कि वध तो वध लोगों अपने नाल जोड़िया जाए। इस संबंध में उन्होंने 36,000 मुलाजमान पक्के करन दा ऐलान भी किया, नवीं नौकरियां भी कढ़िया, बिजली के बिल माफ करन दी गरंटियां दे संबंधी भी गल की। पर लखविंदर सब तो वड्डी गल यह आ कि इसके बावजूद भी सरकार की वो छाप जिहड़ी आ पंजाब दे लोकां ते नहीं बन सकी जां नहीं पै सकी जिहो जे पंजाब दे लोक चाहुंदे सन। ते इसका प्रभाव कोई वेखण नूं मिलदा पिया। तुसीं इस गल नूं नोट कीता होवेगा कि जदों दी सरकार पहुंचाई है 4 महीने सरकार नूं बड़ी मोह चले आ ते हर दूजे दिन हर तीजे दिन वड्डे पद्धर ते सरकार वल्लों चाहे पुलिस अधिकारियों दीआं बदलियां कीतियां जांदियां, चाहे IAS अधिकारियों दीआं कीतियां जांदियां, चाहे PCS अधिकारियों नूं बदल दिता जांदा। सरकार नूं अजे तक 4 महीने हो चले आ। जेकर असीं इह गल कहीए कि सरकार एक संतुलित प्रशासनिक दायरे नूं सैट कर चुकी आ तां इह गल बड़ी गलत होवेगी। सरकार अजे तक पूर्ण प्रशासनिक अधिकारियों नूं पूरी तरह फिट नहीं कर सकी, जाहीं इह कह रही है कि अजे उदारा बना ही नहीं सकी जिहो जिहा उस नूं बनाउण दी लोड़ आ। ते इसे ही कारण हर रोज़ हर तीजे दिन कदे प्रिंसिपल सैकटरी की बदली होंगी है, कदे किसे दी बदली होंगी है, कदे किसे दी बदली होंगी है, चाहे कदे DSP बदलते, चाहे कुछ बदलता, चाहे कुछ बदलता। ते शायद इहो ही कारण सरकार दीआं बदलियां दी नीति नूं लैके जिहड़ी थलड़ी अफसरशाही है सरकार दे थले, शायद उस सरकार तो उसका मोह भंग हो गया जां सरकार दी उह नीति नूं समझण लग पए ने बदली ट्रांसफर नीति नूं कि जदों सानूं पता ही नहीं कि अहीं कल इस अहुदे ते रहना तो फिर सानूं काम करन दी जरूरत की है, जां इह प्रभाव है अफसरशाही दे विच। ते इहो ही कारण लग रहा कि जिहड़ी पंजाब दी अफसरशाही आ पंजाब दी सरकार नूं पंजाब दे मंत्रियां नूं कख नहीं समझनी पई, इह गल जग जाहिर हो गई आ। जिस तरीके नाल इस दी उदाहरण मैं तुहानूं दिंदा जी, पंजाब सरकार 36,000 मुलाजमान पक्कियां करन वास्ते पब्बा भार आ। हर तरीके नाल सरकार चाहुंदी है कि 36,000 जिहड़े बीते लंबे समय तो कच्चे मुलाजम ने उन्हां नूं पक्कियां कीता जावे। बड़ियां कानूनी अड़चणां उहदे विच आईआं, भगवंत मान हुणी उस नूं भी दूर करन वास्ते तैयार हन कैबिनेट की मीटिंग दे विच भी। खैर बीते दिन आ पहिलां
ਆਪਾਂ ਕਹਿ ਸਕਦੇ ਕਿ 14 ਜੁਲਾਈ ਨੂੰ ਮੀਟਿੰਗ ਜਿਹੜੀ ਰੱਖੀ ਗਈ, ਸਰਕਾਰ ਨਿਸ਼ਚਾ ਕਰ ਚੁੱਕੀ ਕਿ ਬਜਟ ਸੈਸ਼ਨ ਤੋਂ ਬਾਅਦ ਆਪਾਂ ਬੰਦੇ ਜਿਹੜੇ ਆ ਪੱਕੇ ਕਰਦੇ ਹਾਂ। ਉਸ ਵੇਲੇ 3 ਮੈਂਬਰੀ ਇੱਕ ਕਮੇਟੀ ਬਣਾਈ ਗਈ ਅਧਿਕਾਰੀਆਂ ਦੀ, ਮਾਫ ਕਰਨਾ ਮੰਤਰੀਆਂ ਦੀ, ਜਿਹਦੇ ਵਿੱਚ ਹਰਪਾਲ ਸਿੰਘ ਚੀਮਾ, ਹਰਜੋਤ ਬੈਂਸ, ਹੋਰ ਇੱਕ ਦੋ ਜਿਹੜੇ ਵਜ਼ੀਰ ਸਨ ਉਹ ਨਾਲ ਰੱਖੇ ਗਏ। ਗੁਰਮੀਤ ਮੀਥਿਅਰ ਜੀ, ਉਹਨਾਂ ਦੀ ਇੱਕ ਅਧਾਰਤ ਮੀਟਿੰਗ ਬਣਾਈ ਕੀਤੀ ਗਈ, ਕਮੇਟੀ ਬਣਾਈ, ਸਬ ਕਮੇਟੀ, ਜਿਸ ਨੇ ਸਾਰਾ ਇਹ ਵੇਖਣਾ ਸੀ ਕਿ ਕੀ ਕਾਨੂੰਨੀ ਅੜਚਣਾ ਆ ਸਕਦੀਆਂ। ਇਸ ਕਮੇਟੀ ਦੇ ਵਿੱਚ ਸੁਪਰੀਮ ਕੋਰਟ ਦੇ ਮਾਹਰ ਵਕੀਲ ਵੀ ਆਏ, ਜੱਜ, ਸਾਬਕਾ ਜੱਜ ਵੀ ਸ਼ਾਮਿਲ ਕੀਤੇ ਕਿ ਭਾਵ ਕੀ ਸਰਕਾਰ ਤੁਲ ਗਈ ਕਿ ਆਪਾਂ ਪੱਕਿਆਂ ਕਰਨਾ। ਫਿਰ ਉਸ ਤੋਂ ਬਾਅਦ ਉਸ ਮੀਟਿੰਗ ਦੇ ਵਿੱਚ ਫੈਸਲਾ ਨਹੀਂ ਹੋ ਸਕਿਆ। ਫਿਰ ਜਿਸ ਤਰੀਕੇ ਨਾਲ ਅੱਜ ਫਿਰ ਮੀਟਿੰਗ ਕੀਤੀ ਗਈ, ਪਿਛਲੇ ਦਿਨਾਂ ਦੇ ਵਿੱਚ 17 ਨੂੰ ਮੀਟਿੰਗ ਰੱਖੀ ਗਈ, 17 ਦੀ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਫੈਸਲਾ ਕੀਤਾ ਅਤੇ ਅਧਿਕਾਰੀਆਂ ਕੋਲ ਸਰਕਾਰ ਆਪਣਾ ਪ੍ਰੋਸੈਸ ਸ਼ੁਰੂ ਕੀਤਾ ਕਿ ਆਪਾਂ ਪੱਕੇ ਕਰਦੇ, ਅਤੇ ਜਿੰਨੇ ਵੀ ਵੱਖ ਵੱਖ ਵਿਭਾਗਾਂ ਦੇ ਅਧਿਕਾਰੀ ਸਨ ਉਹਨਾਂ ਕੋਲ ਡਾਟਾ ਮੰਗਿਆ ਗਿਆ ਕਿ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਕਿਹੜੇ ਕਿਹੜੇ ਮੁਲਾਜ਼ਮ ਅਡਹਾਕ 'ਤੇ ਜਾਂ ਠੇਕੇ 'ਤੇ ਕੰਮ ਕਰ ਰਹੇ ਆ। ਅਤੇ ਅੱਜ 19 ਤਰੀਕ ਨੂੰ ਫਿਰ ਮੀਟਿੰਗ ਸੀ ਤਾਂ ਦੋ ਸਰਕਾਰ ਤੁਰੰਤ ਚਾਹੁੰਦੀ ਸੀ, ਪਰ ਅੱਜ ਵੀ ਅੱਜ ਜਦੋਂ ਮੀਟਿੰਗ ਹੋਈ ਤਾਂ ਮੀਟਿੰਗ ਦੇ ਵਿੱਚ ਜਿਹੜੇ ਅਧਿਕਾਰੀ ਸਨ ਜਿਨ੍ਹਾਂ ਨੇ ਡਾਟਾ ਲੈ ਕੇ ਜਾਣਾ ਸੀ ਉਹਨਾਂ ਨੇ ਡਾਟਾ ਹੀ ਆਪਣਾ ਪੇਸ਼ ਨਹੀਂ ਉੱਥੇ ਕਰ ਸਕੇ, ਜਿਹੜੀ ਅਫਸਰਸ਼ਾਹੀ ਉਹਨਾਂ ਮੁਲਾਜ਼ਮਾਂ ਦੇ ਸੰਬੰਧੀ, ਤਾਂ ਕਮੇਟੀ ਫਿਰ ਬੇਰੰਗ ਰਹਿ ਗਈ। ਤਾਂ ਉਸ ਤੋਂ ਮਗਰੋਂ ਜੋ ਪਤਾ ਲੱਗਾ, ਕਮੇਟੀ ਦੇ ਜਿਹੜੇ ਮੈਂਬਰ ਸਨ ਮੰਤਰੀ ਸਾਹਿਬਾਨ ਬਹੁਤ ਸਖਤ ਨਿਰਾਸ਼ ਹੋਏ ਅਤੇ ਉਹਨਾਂ ਅਧਿਕਾਰੀਆਂ ਨੂੰ ਫਟਕਾਰ ਵੀ ਪਾਈ ਕਿ ਤੁਸੀਂ ਅੜਚਣਾ ਕਿਉਂ ਪਾ ਰਹੇ ਜੀ, ਤੁਹਾਡੀਆਂ ਇਹਨਾਂ ਅੜਚਣਾ ਪਾਉਣ ਦੇ ਨਾਲ ਉਹ 36,000 ਮੁਲਾਜ਼ਮ ਅਤੇ ਉਹਨਾਂ ਦੇ ਪ੍ਰਭਾਵ ਪ੍ਰਭਾਵਿਤ ਹੋ ਰਹੇ ਨੇ ਜਿਨ੍ਹਾਂ ਨੂੰ ਸਰਕਾਰ ਰੈਗੂਲਰ ਕਰਨਾ ਚਾਹੁੰਦੀ ਹੈ, ਸਰਕਾਰ ਪੱਕਿਆ ਕਰਨਾ ਚਾਹੁੰਦੀ ਹੈ। ਪਰ ਜਿਸ ਤਰੀਕੇ ਨਾਲ ਲਾਲ ਫੀਤਾਸ਼ਾਹੀ ਦਾ ਕੰਮ ਹੈਗਾ, ਰੈਡ ਰੈਪਟਿਜ਼ਮ ਜਾਂ ਅਸੀਂ ਕਹਿ ਸਕਦੇ ਅਫਸਰਸ਼ਾਹੀ ਕਹਿ ਸਕਦੇ, ਜਿਹਨੇ ਅੱਜ ਤੱਕ ਕਦੀ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ, ਕਿਉਂਕਿ ਬੀਤੇ ਦੌਰਾਂ ਦੇ ਵਿੱਚ ਵੀ ਸਰਕਾਰ ਦਾ ਇਹੋ ਜਿਹਾ ਰਵੱਈਆ, ਮਾਫ਼ ਕਰਨਾ, ਅਫਸਰਸ਼ਾਹੀ ਹਮੇਸ਼ਾ ਆਪ ਮੁਹਾਰੇ ਚੱਲਦੀ ਰਹੀ ਹੈ। ਬੀਤੇ ਦੌਰ 'ਚ ਖਾਸ ਤੌਰ 'ਤੇ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਵਿੱਚ ਵੇਖਿਆ ਜਾਵੇ ਤਾਂ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ 4.5 ਸਾਲ ਦੌਰਾਨ ਮਹਿਲਾਂ 'ਚੋਂ ਬਾਹਰ ਨਹੀਂ ਨਿਕਲੇ ਅਤੇ ਅਫਸਰਸ਼ਾਹੀ ਨੇ ਆਪਣੀਆਂ ਮਨਮਰਜ਼ੀਆਂ ਕੀਤੀਆਂ। ਉਸ ਵਕਤ ਦੇ ਮੰਤਰੀ ਵੀ ਇਲਜ਼ਾਮ ਲਾਉਂਦੇ ਰਹੇ ਨੇ ਕਾਂਗਰਸ ਦੇ ਮੰਤਰੀ ਕਿ ਜਿਹੜੇ ਅਫਸਰ ਹੀ ਸਾਡੀ ਸੁਣਦੇ ਨਹੀਂ, ਤੇ ਉਹੋ ਜਿਹਾ ਹੀ ਰਵੱਈਆ ਜਿਹੜਾ ਆ ਇਹ ਹੁਣ ਵੇਖਣ ਨੂੰ ਮਿਲਦਾ ਪਿਆ। ਭਾਵ ਅਫਸਰਸ਼ਾਹੀ ਇੰਨੀ ਬੇਲਗਾਮ ਹੋ ਚੁੱਕੀ ਆ ਕਿ ਜਿਹਨਾਂ ਨੂੰ ਸਰਕਾਰ ਦਾ ਕੋਈ ਡਰ ਹੀ ਨਹੀਂ, ਸਰਕਾਰ ਦੇ ਚੁਣੇ ਹੋਏ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਕੋਈ ਡਰ ਨਹੀਂ, ਤੇ ਜੇਕਰ ਸਰਕਾਰ ਮਾਫ਼ ਕਰਨ, ਜੇਕਰ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਇਹ ਅਫਸਰਸ਼ਾਹੀ ਜਿਹੜੀ ਪ੍ਰਵਾਹ ਨਹੀਂ ਕਰਦੀ ਤਾਂ ਫਿਰ ਪੰਜਾਬ ਦੇ ਲੋਕਾਂ ਦੀ ਕੌਣ ਪ੍ਰਵਾਹ ਕਰੂਗਾ? ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਹੱਕਾਂ ਦੀ ਰਾਖੀ ਅਣਕੀ ਸਰ, ਦੂਸਰੇ ਪਾਸੇ ਇਹ ਵੀ ਤਾਂ ਹੋ ਸਕਦਾ ਨਾ ਵੀ ਟਾਈਮ ਬੜਾ ਥੋੜ੍ਹਾ ਦਿੱਤਾ ਗਿਆ ਸੀ ਅਫਸਰਾਂ ਨੂੰ, ਕਿਉਂਕਿ 14 ਨੂੰ ਮੀਟਿੰਗ ਹੋਈ ਸੀ, ਉਸ ਤੋਂ ਬਾਅਦ 19 ਤਰੀਕ ਤੱਕ ਸਾਰਾ ਡਾਟਾ ਮੰਗ ਲਿਆ ਗਿਆ, ਅਤੇ ਡਾਟੇ ਦੇ ਵਿੱਚ ਇਹ ਵੀ ਦੱਸਿਆ ਗਿਆ ਵੀ ਕਿਹੜੇ ਆਊਟਸੋਰਸਿੰਗ ਵਾਲੇ ਨੇ, ਕਿਹੜੇ ਰੈਗੂਲਰ ਉਹਨਾਂ ਜਗ੍ਹਾ 'ਤੇ ਆਏ ਨੇ, ਕਿੰਨੀਆਂ ਕਿੰਨੀਆਂ ਤਨਖਾਹਾਂ ਲੈ ਰਹੇ ਨੇਗੇ। ਸੋ ਇੰਨੀ ਜਲਦੀ ਇਹ ਡਾਟਾ ਇਕੱਠਾ ਕਰਨਾ ਆਸਾਨ ਸੀ ਜਾਂ ਫਿਰ ਇਹ ਜਾਣ ਬੁੱਝ ਕੇ ਡਾਟਾ ਜਿਹੜੇ ਸਬ ਕਮੇਟੀਆਂ ਨੂੰ ਨਹੀਂ ਦਿੱਤਾ ਗਿਆ? ਕਿਵੇਂ ਦੇਖ ਰਹੇ ਹੋ ਪੂਰੇ ਮਾਮਲੇ? ਲਖਵਿੰਦਰ ਜੀ, ਇਹ ਡਾਟਾ ਜਿਹੜਾ ਨਾ ਸਾਰੇ ਵਿਭਾਗਾਂ ਕੋਲ ਪਿਆ ਹੁੰਦਾ, ਇਹੋ ਜਿਹੀ ਕੋਈ ਗੱਲ ਨਹੀਂ। ਇਸ ਵੇਲੇ ਸਾਰਾ ਕੰਮ ਜਿਹੜਾ ਆਨਲਾਈਨ ਹੈਗਾ ਆ, ਕੰਪਿਊਟਰ ਦੇ ਵਿੱਚ ਡਾਟਾ ਫੀਲਡ ਹੁੰਦਾ, ਪਰ ਇਹਦੇ ਵਿੱਚ ਇਹੋ ਹੀ ਆ ਕਿ ਜਿਸ ਤਰੀਕੇ ਨਾਲ ਅਫਸਰਸ਼ਾਹੀ ਬੇਲਗਾਮ ਹੋਈ ਹੈ, ਸਰਕਾਰ ਦੀ ਪਰਵਾਹ ਹੀ ਨਹੀਂ ਕਰ ਰਹੀ, ਕਿਉਂਕਿ ਅਜੇ ਤੱਕ ਸਰਕਾਰ 4 ਮਹੀਨੇ ਬੀਜਣ ਦੇ ਬਾਵਜੂਦ ਵੀ ਸਰਕਾਰ ਅਜੇ ਆਪਣੇ ਪੈਰਾਂ 'ਤੇ ਖੜੀ ਨਹੀਂ ਹੋ ਸਕੀ, ਜਿਹੜਾ ਪ੍ਰਭਾਵ ਸਾਨੂੰ ਵੇਖਣ ਨੂੰ ਮਿਲਦਾ ਪਿਆ। ਤਾਂ ਉਹੋ ਜਿਹੀ ਸਥਿਤੀ ਦੇ ਵਿੱਚ ਅਫਸਰਸ਼ਾਹੀ ਕਿਉਂ ਪ੍ਰਵਾਹ ਕਰੂਗੀ ਜਦੋਂ ਜਿਹੜੇ ਮੰਤਰੀ ਨੇ ਪਹਿਲਾਂ ਕੋਈ ਫੈਸਲਾ ਕਰਦੇ ਆ, ਦੂਜੇ ਦਿਨ ਫੈਸਲਾ ਬਦਲ ਲੈਂਦੇ ਆ, ਤੀਜੇ ਦਿਨ ਕੋਈ ਗੱਲ ਕਰਦੇ ਆ, ਅਤੇ ਪੰਜਾਬ ਸਰਕਾਰ ਆ ਇਸ ਵੇਲੇ ਜਿਹੜੀ ਮੌਜੂਦਾ ਭਗਵੰਤ ਸਿੰਘ ਮਾਨ ਹੁੰਦਾ ਦੀ ਸਰਕਾਰ ਆ, ਬੜੇ ਮੁੱਦਿਆਂ 'ਤੇ ਘਿਰੀ ਆ, ਜਿਹਦੇ ਵਿੱਚ ਸਭ ਤੋਂ ਵੱਡਾ ਅਹਿਮ ਮੁੱਦਾ ਅਮਨ ਅਤੇ ਕਾਨੂੰਨ ਦੀ ਸਥਿਤੀ ਦਾ ਮੁੱਦਾ, ਸਿੱਧੂ ਮੂਸੇਵਾਲ ਦੇ ਕਾਤਲਾਂ ਨੂੰ ਫੜਨ ਦਾ ਮੁੱਦਾ, ਕਿਸੇ ਵੀ ਮੁੱਦੇ ਦੇ ਉੱਤੇ ਅਜੇ ਤੱਕ ਪੰਜਾਬ ਸਰਕਾਰ ਦੀ ਜਿਹੜੀ ਆਊਟਪੁੱਟ ਆ ਉਹ ਪੋਜ਼ਿਟਿਵ ਜਿਹੜੀ ਆ ਉਹ ਸਾਨੂੰ ਨਜ਼ਰ ਦਿਖਾਈ ਨਹੀਂ ਦੇ ਰਹੀ। ਤਾਂ ਸਰਕਾਰ ਜਿਹੜੀ ਅਫਸਰਸ਼ਾਹੀ ਆ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਸਰਕਾਰ 'ਤੇ ਆਪ ਹੀ ਬੰਬਰੀ ਪਈ ਆ, ਤਾਂ ਇਸੇ ਹੀ ਕਾਰਨ ਜਿਹੜੀ ਆ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ। ਤਾਂ ਮੀਟਿੰਗ ਦੇ ਵਿੱਚ ਇਹਨਾਂ ਡਾਟੇ ਨੂੰ ਨਾ ਪੇਸ਼ ਕਰਨ ਕਰਕੇ ਜਿਹੜੇ ਅਧਿਕਾਰ, ਮਾਫ਼ ਕਰਨਾ, ਜਿਹੜੇ ਮੰਤਰੀ ਨੇ ਬੜੇ ਖਫਾ ਹੋਏ ਅਤੇ ਸਖ਼ਤ ਝਾੜ ਜਿਹੜੀ ਉਹ ਪਾਈ ਗਈ, ਅਤੇ ਉਹਨਾਂ ਨੂੰ ਕਿਹਾ ਗਿਆ ਕਿ ਦੁਬਾਰਾ 2 ਦਿਨਾਂ ਦੇ ਵਿੱਚ ਇਹ ਡਾਟਾ ਲੈ ਕੇ ਤੁਸੀਂ ਪੇਸ਼ ਹੋਵੋ। ਗੱਲ ਲਖਵਿੰਦਰ ਜੀ ਇਹ ਨਹੀਂ ਕਿ ਡਾਟਾ 2 ਦਿਨਾਂ 'ਚ ਪੇਸ਼ ਹੋਵੇ, 3 ਦਿਨਾਂ 'ਚ ਹੋਵੇ, ਗੱਲ ਇਹ ਹੈਗੀ ਆ ਕਿ ਜਿਹੜੀ ਅਫਸਰਸ਼ਾਹੀ ਆ ਉਹਨੂੰ ਲਗਾਮ ਪਾਈ ਜਾਣੀ ਚਾਹੀਦੀ ਆ, ਅਤੇ ਜੇ ਸਰਕਾਰ ਨਹੀਂ ਪਾ ਸਕਦੀ ਫਿਰ ਇਸ ਦਾ ਮਤਲਬ ਸਰਕਾਰ ਫੇਲ ਆ, ਸਰਕਾਰ ਕੰਮ ਹੀ ਨਹੀਂ ਕਰ ਸਕੀ। ਤਾਂ ਇਸ ਫੇਲ ਹੋਣ ਦਾ ਨਮੂਨਾ ਤਾਂ ਸਰਕਾਰ ਤੋਂ ਉਦੋਂ ਮਿਲ ਜਾਂਦਾ ਜਦੋਂ ਸਰਕਾਰ ਹਰ ਦੂਜੇ ਤੀਜੇ ਦਿਨ ਅਧਿਕਾਰੀਆਂ ਨੂੰ ਬਦਲ ਕੇ ਉੱਧਰ ਉੱਧਰ ਬਦਲ ਕੇ ਉੱਧਰ ਲਾ ਦਿੰਦੀ ਆ, ਤਾਂ ਕੁਦਰਤੀ ਤੌਰ 'ਤੇ ਫਿਰ ਅਫਸਰਸ਼ਾਹੀ ਵੀ ਇਹ ਸੋਚਣ ਲੱਗ ਪੈਂਦੀ ਆ ਕਿ ਅੱਜ ਅਸੀਂ ਇੱਥੇ ਹੈਗੇ ਆ, ਪਤਾ ਨਹੀਂ ਜਦੋਂ ਮੈਂ ਡਾਟਾ ਲੈ ਕੇ ਜਾਣਾ ਮੇਰੀ ਬਦਲੀ ਕਿਹੜੇ ਵਿਭਾਗ 'ਚ ਕਰ ਦੇਣੀ ਚਾਹੀਦੀ ਹੈ।
कर दिती जानी चाहिए है। सो यह गल सरकार भी चाहिए है, सरकार की ड्यूटी यह बनती है कि एक जिहड़ा प्रशासनिक हलका या दायरा आ वह इहो जिहा फिट किया जाए जिते हर बंदे की अधिकारी की अफसर की एक जिम्मेवारी निर्धारित हो, उसनू पता हो काम करना तो मेरी जवाबदेही होनी है। तो सरकार को सब तो पहला तो यह जिहड़ा सिस्टम है उपर तो लैके थले तक उसनू फिट करना पड़ेगा। जे वह सिस्टम फिट हुंदा फिर ही अफसरशाही ते लगाम जिहड़ी आ उह लगेगी, नहीं तो जिस तरीके नाल अज होया जिस तरीके नाल अफसर आप हारे होकर तुरे फिरन डे आ ते इहदे नाल अफसरां नू कोई फर्क नहीं पैना क्योंकि अफसरां ने 58 साल तक नौकरी करनी है। अक्स जिहड़ा आ उह सरकार दा डिगणा ते दिन ब दिन भगवंत मान दी सरकार दा जिस तरीके दा अक्स डिगदा पिया उह तो सारे लोग जाणू ने। ते इहदे विच इह वी कहा जा सकदा कि शायद रवाती विरोधी पार्टियां दे लाए अफसर ही सरकार दी पेश नहीं जाण दिंदे, बहुत कुछ इहो जिहा हो सकदा, पर इस सब दे बावजूद सरकार दी जिम्मेवारी आ कि उहना इहना अफसरां को कम किवें लैणा ते लैके लोकां दे हक्कां दी लोकां दे हितां दी राखी किवें करनी आ, सरकार नूं जिहड़ी आ अपनी जिम्मेवारी ਪਛਾਣਨ ਦੀ ਲੋੜ ਹੈ। ਜੀ ਬਿਲਕੁਲ ਜੀ ਸਰ, ਜ਼ਿੰਮੇਵਾਰੀ ਚਲੋ ਸਰਕਾਰ ਪਛਾਣ ਰਹੀ ਹੈ ਤੇ ਦੂਸਰੇ ਪਾਸੇ ਕਈ ਵਾਰ ਬਿਆਨ ਵੀ ਇਸ ਤਰੀਕੇ ਦੇ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ, ਵਾੜ ਕੇ ਦਿੱਤੇ ਜਾਂਦੇ ਨੇ ਕਿ ਹੁਣ ਪਿਛਲੇ ਇੱਕ ਜਾਂਚ ਦੀ ਗੱਲ ਕਰੀਏ ਜਿਸ ਜਾਂਚ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਉਠਾਇਆ ਗਿਆ ਸੀਗਾ, ਗੱਲ ਕਰਾਂਗੇ ਰਾਜਾ ਬੜਿੰਗ ਜੀ ਵੱਲੋਂ ਜਿਹੜੀਆਂ 842 ਬੱਸਾਂ ਉਹਨਾਂ ਦੀ ਬਾਡੀ ਲਗਵਾਈ ਗਈ ਸੀ ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਵੱਲੋਂ ਇਲਜ਼ਾਮ ਲਗਾਏ ਸੀ ਰਾਜਾ ਬੜਿੰਗ ਦੇ ਉੱਪਰ ਵੀ ਤਕਰੀਬਨ 17.5 ਕਰੋੜ ਰੁਪਏ ਦਾ ਘਪਲਾ ਕੀਤਾ ਗਿਆ ਅਤੇ ਇਹ ਗੱਲ ਕਹੀ ਸੀ ਕਿ ਅਸੀਂ ਰਾਜਾ ਬੜਿੰਗ ਨੂੰ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ, ਸਖ਼ਤ ਕਾਨੂੰਨੀ ਕਾਰਵਾਈ ਕਰਾਂਗੇ। ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਸੀ, ਖਾਸ ਜੇ ਗੱਲ ਕਰੀਏ ਭੁੱਲਰ ਸਾਹਿਬ ਟਰਾਂਸਪੋਰਟ ਮੰਤਰੀ ਉਹਨਾਂ ਦੇ ਵੱਲੋਂ ਵੱਡੇ ਬਿਆਨ ਆਏ ਸੀ, ਲੇਕਿਨ ਸ਼ੰਕਾ ਦੇ ਮੱਦੇਨਜ਼ਰ ਇਲਜ਼ਾਮ ਲਾਉਣ ਤੋਂ ਬਾਅਦ ਇੱਕ ਕਮੇਟੀ ਬਣਾਈ ਗਈ, ਕਮੇਟੀ ਦੀ ਜੋ ਹੁਣ ਰਿਪੋਰਟ ਆਈ ਆ ਉਹਦੇ ਵਿੱਚ ਸਰਕਾਰ ਖਾਲੀ ਹੱਥ ਨਜ਼ਰ ਆਈ ਆ, ਭਾਵ ਕਿ 1 ਰੁਪਏ ਦੀ ਵੀ ਹੇਰ ਫੇਰ ਦੀ ਗੱਲ ਕਹਿੰਦੇ ਨਹੀਂ ਹੈ, ਕੋਈ ਘਪਲਾ ਨਹੀਂ ਹੋਇਆ। ਅਤੇ ਦੂਸਰੇ ਪਾਸੇ ਇੱਕ ਵਾਰ ਫਿਰ ਤੋਂ ਭੁੱਲਰ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਵੀ ਭਾਵੇਂ ਕਿ ਕਮੇਟੀ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਧਾਂਦਲੀ ਨਹੀਂ ਹੋਈ, ਕੋਈ ਘਪਲਾ ਨਹੀਂ ਹੋਇਆ, ਲੇਕਿਨ ਕਹਿੰਦੇ ਅਸੀਂ ਅਜੇ ਤੱਕ ਕਲੀਨ ਚਿੱਟ ਨਹੀਂ ਦਿੱਤੀ ਹੈਗੀ ਰਾਜਾ ਬੜਿੰਗ ਨੂੰ। ਕਿਵੇਂ ਦੇਖ ਰਹੇ ਹੋ ਕਿ ਕੋਈ ਹੋਰ ਜਾਂਚ ਦੀ ਗੱਲ ਤੁਰੇਗੀ ਜਾਂ ਫਿਰ ਸਿਰਫ ਔਰ ਸਿਰਫ ਆਪਣੀ ਜੋ ਕਿਰਕਿਰੀ ਹੋਈ ਆ ਉਹਨੂੰ ਬਚਾਉਣ ਦੇ ਲਈ ਇਹ ਸਿਰਫ ਇੱਕ ਰਾਜਨੀਤਿਕ ਬਿਆਨ ਹੈਗਾ? ਲਖਵਿੰਦਰ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਬੇਤੁਕੇ ਜੇ ਬਿਆਨ ਦੇ ਦਿੰਦੇ ਨੇ, ਜਿਸ ਤਰ੍ਹਾਂ ਪਿਛਲੇ ਦਿਨ ਕੁਲਦੀਪ ਸਿੰਘ ਧਾਲੀਵਾਲ ਹੋਣਾ ਦਾ ਤੇ ਤਰਜਿੰਦਰ ਸਿੰਘ ਬਾਜਵੇ ਦੇ ਖਿਲਾਫ਼ ਬਿਆਨ ਆਇਆ, ਉਹਨੇ ਇਹ ਪ੍ਰੋਪਰਟੀ ਨੱਪੀ ਆ ਉਹ ਪ੍ਰੋਪਰਟੀ ਨੱਪੀ ਆ, ਰੌਲਾ ਦੋ ਕੁ ਦਿਨ ਪਿਆ ਤਾਂ ਉਹ ਮੁੱਦਾ ਉਹਨੇ ਕਿਹਾ ਜਾਂਚ ਕਰਾ ਲਓ, ਉਹ ਗੱਲ ਉੱਥੇ ਦੀ ਉੱਥੇ ਖਤਮ ਹੋ ਗਈ। ਹੁਣ ਇਹ ਰਾਜਾ ਬੜਿੰਗ ਦੀ ਸੰਬੰਧੀ ਇਹ ਬਿਆਨ ਸੀ ਕਿ 842 ਬੱਸਾਂ ਦਾ ਰੌਲਾ ਜਿਹੜਾ ਇਹ ਬੜਾ ਪਿਆ ਕਿ ਉਹਦੇ ਵਿੱਚ ਤਾਂਦਲੀ ਹੋਈ ਹੈ, ਕੀ ਹੋਇਆ, ਮੈਂ ਥੋੜ੍ਹਾ ਜਿਹੀ ਤੁਹਾਡੀ ਜਾਣਕਾਰੀ ਉਹ ਦਰੁਸਤ ਕਰ ਦੇਵਾਂ। ਜੋ ਕੁਝ ਜਿਸ 16 ਮੈਂਬਰੀ ਕਮੇਟੀ ਦੀ ਤੁਸੀਂ ਗੱਲ ਕਰ ਰਹੇ ਜੀ, ਉਹ ਕਹਾਣੀ ਇਹ ਆ, ਕਲੀਨ ਚਿੱਟ ਤਾਂ ਇਹ ਕਹਿ ਰਹੇ ਨੇ ਕਿ ਨਹੀਂ ਦਿੱਤੀ। ਜਦੋਂ ਪੰਜਾਬ ਸਰਕਾਰ ਨੇ 842 ਬੱਸਾਂ ਬਣਵਾਈਆਂ, ਰਾਜਸਥਾਨ ਤੋਂ ਬਣਾਈਆਂ, ਤਾਂ ਉਹ ਬੱਸਾਂ ਜਦੋਂ ਬਣਵਾਈਆਂ ਤਾਂ ਉੱਥੇ ਯੂਪੀ ਦੀਆਂ ਵੀ, ਉੱਤਰ ਪ੍ਰਦੇਸ਼ ਦੀਆਂ ਵੀ 148 ਬੱਸਾਂ ਨੇ ਜਿਹੜੀਆਂ ਬਾਡੀ ਸੀ ਉਹ ਲਗਾਈਆਂ ਗਈਆਂ। ਤਾਂ ਪੰਜਾਬ ਦਾ ਰੇਟ ਅਤੇ ਯੂਪੀ ਦਾ ਰੇਟ ਜਿਹੜਾ ਸੀ 2 ਲੱਖ ਰੁਪਏ ਦਾ ਫਰਕ ਸੀ, ਉਹੀ ਬਾਡੀ ਉੱਧਰ ਲਗਾਈ ਗਈ, ਉਹੀ ਬਾਡੀ ਇਹਦੀ ਲਗਾਈ ਗਈ, ਪਰ ਜਿਹੜੀ ਉੱਧਰ ਦਾ ਰੇਟ ਸੀ ਯੂਪੀ ਦੀਆਂ ਬੱਸਾਂ ਦਾ ਰੇਟ 2 ਲੱਖ ਰੁਪਈਆ ਪੰਜਾਬ ਦੀ ਰੇਟ ਨਾਲੋਂ ਘੱਟ ਸੀ। ਸਰਕਾਰ ਨੇ ਇਹਦੇ ਸੰਬੰਧੀ ਉਸ ਵੇਲੇ ਕੀ ਕੀਤਾ ਜਾਂ ਕੀ ਨਹੀਂ ਕੀਤਾ, ਤਾਂ ਇਹ ਕਿਹਾ ਗਿਆ ਕਿ ਜਿਹੜਾ ਮਟੀਰੀਅਲ ਇਹਨਾਂ ਬਾਡੀਜ਼ 'ਤੇ ਲੱਗਾ ਆ ਉਹ ਬੜੀ ਘਟੀਆ ਪੱਧਰ ਤੱਕ, ਉਹਦੀ ਗੁਣਵੱਤਾ ਜਿਹੜੀ ਆ ਉਹ ਠੀਕ ਨਹੀਂ ਹੈਗੀ। ਉਸ ਗੁਣਵੱਤਾ ਦੀ ਜਾਂਚ ਕਰਨ ਵਾਸਤੇ ਇੱਕ 16 ਮੈਂਬਰੀ ਕਮੇਟੀ ਜਿਹੜੀ ਆ ਉਹ ਬਣਾਈ ਗਈ ਤਾਂ ਜੋ ਵੇਖਿਆ ਜਾਵੇ ਕਿ ਆ ਕੀ ਹੈਗਾ। ਤਾਂ ਉਹ 16 ਮੈਂਬਰੀ ਕਮੇਟੀ ਨੇ ਜਦੋਂ ਉਹਨਾਂ ਬਾਡੀਜ਼ ਨੂੰ ਬਣਾਉਣ ਦੇ ਸਰਕਾਰੀ ਕਾਗਜ਼ ਜਾਂ ਦਸਤਾਵੇਜ਼ ਵੇਖੇ ਤਾਂ ਉਹਨਾਂ ਨੇ ਇਹ ਗੱਲ ਕਈ ਕਮੇਟੀ ਦੇ ਸਾਹਮਣੇ ਇਹ ਗੱਲ ਆਈ ਕਿ ਜਿਹੜੀ ਉਹ ਨਿਯਮਾਂ ਦੇ ਅਨੁਸਾਰ ਹੀ ਜਿਹੜੀਆਂ ਸਰਕਾਰੀ ਬੱਸਾਂ ਦੀਆਂ ਬਾਡੀਆਂ ਲਗਾਉਣ ਵਾਸਤੇ ਉੱਧਰ ਭੇਜੀਆਂ ਗਈਆਂ। ਸੋ ਅਤੇ ਜਿਹੜੀ ਗੁਣਵੱਤਾ ਆ ਉਹ ਠੀਕ ਨਹੀਂ ਹੈ, ਪਰ ਨਾਲ ਹੀ ਨਾਲ ਇਹ ਵੀ ਗੱਲ ਕਹੀ ਕਿ ਕੰਪਨੀ ਨੇ ਇਹ ਗੱਲ ਕਹੀ ਕਿ ਅਸੀਂ 1 ਸਾਲ ਤੱਕ ਬੱਸਾਂ ਦੀ ਕੋਈ ਵੀ ਜਾਂ ਟੁੱਟ ਭੱਜ ਹੁੰਦੀ ਉਸਦੀ ਫ੍ਰੀ ਸਰਵਿਸ ਦੇਵਾਂਗੇ। ਹਰ ਤਰੀਕੇ ਦਾ ਉਹਨਾਂ ਕੰਪਨੀ ਦੀ ਜਿਹੜੀਆਂ ਜਿਸ ਕੰਪਨੀ ਨੇ ਬੱਸਾਂ ਬਣਾਈਆਂ ਉਹਨਾਂ ਨੇ ਸਰਕਾਰ ਨੂੰ ਭਰੋਸਾ ਦਿੱਤਾ ਉਸਦੀ ਮਟੀਰੀਅਲ ਦਾ ਔਰ ਸੈਕਿੰਡਲੀ ਉਸਦੀ ਰਿਪੇਅਰ ਦਾ। ਤਾਂ 16 ਮੈਂਬਰੀ ਜਿਹੜੀ ਕਮੇਟੀ ਇਹ ਸਰਕਾਰ ਵੱਲੋਂ ਬਣਾਈ ਗਈ ਸੀ ਉਹ ਇਹ ਵੀ ਬਣਾਈ ਗਈ ਸੀ ਕਿ ਇਹ ਵੇਖਿਆ ਜਾਵੇ ਕਿ ਜਦੋਂ ਇਹ ਠੇਕਾ ਦਿੱਤਾ ਗਿਆ ਸਰਕਾਰੀ ਨਿਯਮਾਂ ਦੀ ਪਾਲਣਾ ਹੋਈ। ਬਿਲਕੁਲ ਤੁਸੀਂ ਠੀਕ ਆ ਕਿ ਉਹਦੇ 'ਚ ਉਹਨਾਂ ਨੇ ਕਮੇਟੀ ਨੇ ਇਹ ਗੱਲ ਕਹੀ ਕਿ ਸਰਕਾਰੀ ਨਿਸਬਤ ਦੀ ਪਾਲਣਾ ਕੋਈ ਇੱਦਾਂ ਦੀ ਨਹੀਂ ਹੋਈ, ਪਰ ਜਿਹੜਾ ਮਟੀਰੀਅਲ ਆ ਉਹ ਘਟੀਆ ਪੱਧਰ ਦਾ ਵਰਤਿਆ ਗਿਆ। ਅਤੇ
ਬਿਲਕੁਲ ਤੁਸੀਂ ਇਹ ਗੱਲ ਠੀਕ ਕਹਿ ਰਹੇ ਜੀ ਕਿ ਹੁਣ ਜਦੋਂ ਸਰਕਾਰ ਨੂੰ ਪਤਾ ਲੱਗਾ ਕਿ ਉਹ ਉਹਦੇ 'ਚ ਤਾਂ ਕੁਝ ਹੈ ਨਹੀਂ, ਪਰ ਸਰਕਾਰ ਇਸ ਮੁੱਦੇ ਤੇ ਕੀ ਲੈ ਰਹੀ ਹੈ? ਸਰਕਾਰ ਉਸ ਮੁੱਦੇ ਦੇ ਜਿਹੜਾ ਲਾਲਜੀਤ ਸਿੰਘ ਭੁੱਲਰ ਹੋਣਾ ਦਾ ਬਿਆਨ ਆਇਆ ਕਿ ਕਲੀਨ ਚਿੱਟ ਨਹੀਂ ਦਿੱਤੀ, ਕਲੀਨ ਚਿੱਟ ਇਸ ਸੰਦਰਭ 'ਚ ਦਿੱਤੀ ਗਈ ਜਿਹੜਾ ਰੇਟ ਦੀ ਗੱਲ ਹੋਈ ਹੈ, ਜਿਹੜਾ 2 ਲੱਖ ਰੁਪਈਆ ਪ੍ਰਤੀ ਬੱਸ ਯੂਪੀ ਦੇ ਰੇਟ ਨਾਲੋਂ ਪੰਜਾਬ ਦੇ ਰੇਟ ਨੂੰ ਜ਼ਿਆਦਾ ਦਿੱਤਾ ਗਿਆ। ਰੌਲਾ ਇਸ ਗੱਲ ਦਾ ਹੈ ਕਿਉਂਕਿ ਇਹ ਸਮਝਿਆ ਜਾਂਦਾ ਕਿ ਉਹ ਜਿਹੜੀਆਂ ਬੱਸਾਂ ਦੀ ਬਾਡੀ ਬਣਾਈ ਗਈ ਸੀ, ਉਹ ਬੱਸਾਂ ਦੀ ਬਾਡੀ ਜਿਹੜੀ ਆ ਹਰੀ ਚੌਧਰੀ ਦੇ ਕਿਸੇ ਕਰੀਬੀ ਦੇ ਦੋਸਤ ਜਾਂ ਮਿੱਤਰ ਦੀ ਕੰਪਨੀ ਨੂੰ ਉਹ ਬਾਡੀ ਬਣਾਉਣ ਦਾ ਜਿਹੜਾ ਠੇਕਾ ਉਹ ਦਿੱਤਾ ਗਿਆ। ਸੋ ਇਸ ਸੰਬੰਧ ਵਿੱਚ ਅਗਰ ਇਹ ਸਰਕਾਰ ਹੁਣ 2 ਪਾਸੇ ਚੱਲਣ ਡਈ ਹੈ, ਜਦੋਂ ਉਹਨੇ ਵੇਖ ਲਿਆ ਕਿ ਗੁਣਵੱਤ ਸਰਕਾਰੀ ਨਿਯਮਾਂ ਦੀ ਪਾਲਣਾ ਹੋਈ ਆ, ਸਰਕਾਰ ਦੇ ਹੱਥ ਖਾਲੀ ਹੋ ਗਏ, ਉਦੋਂ ਉਹਨਾਂ ਨੇ 16 ਮੈਂਬਰੀ ਕਮੇਟੀ ਦੀ ਰਿਪੋਰਟ ਆ ਗਈ, ਤਾਂ ਜਦੋਂ ਹੁਣ ਪਤਾ ਕਿ ਕੁਝ ਲੱਭ ਨਹੀਂ ਰਿਹਾ, ਹੁਣ 2 ਲੱਖ ਰੁਪਏ ਪ੍ਰਤੀ ਬੱਸ ਦੀ ਗੱਲ ਨੂੰ ਲੈ ਕੇ ਲਾਲਜੀਤ ਸਿੰਘ ਭੁੱਲਰ ਆਪਣੀ ਸਰਕਾਰ ਦੀ ਪਿੱਠ ਥਾਪੜਦੇ ਇਸ ਕਰਕੇ ਨਜ਼ਰ ਆ ਰਹੇ ਆ ਕਿ ਅਸੀਂ ਇਹਦੀ ਅਜੇ ਜਾਂਚ ਕਰਨੀ ਹੈ ਤੇ ਅਸੀਂ ਕੋਈ ਕਲੀਨ ਚਿੱਟ ਜਿਹੜੀ ਨਹੀਂ ਦਿੱਤੀ। ਸੋ ਕਹਿਣ ਦਾ ਅਰਥ ਆ ਕਿ ਇਹਦੇ ਤੁਸੀਂ ਵੰਡੈਕਟਾ ਪੋਲੀਟਿਕਸ ਕਹਿ ਲਓ ਜਾਂ ਕੁਝ ਵੀ ਕਹਿ ਲਓ, ਜਾਂ ਸਰਕਾਰ ਕੇਵਲ ਤੇ ਕੇਵਲ ਇੱਕੋ ਮੁੱਦੇ ਤੇ ਹੋਈ ਆ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਕਰ ਕਰਕੇ, ਭ੍ਰਿਸ਼ਟਾਚਾਰ ਨੂੰ ਜਿੰਨੇ ਵੀ ਭ੍ਰਿਸ਼ਟਾਚਾਰੀ ਆ ਉਹਨਾਂ ਨੂੰ ਫੜ ਫੜ ਕੇ ਇੱਕ ਨਵਾਂ ਇਤਿਹਾਸ ਰਚ ਦੇਣਾ। ਹਰ ਮੰਤਰੀ, ਹਰ ਇਹਨਾਂ ਦਾ ਸੰਤਰੀ, ਹਰ ਵਿਧਾਇਕ ਕੇਵਲ ਇੱਕੋ ਹੀ ਗੱਲ ਕਰਦਾ, ਅਸੀਂ ਇਹ ਕਰ ਦੇਣਾ, ਭ੍ਰਿਸ਼ਟਾਚਾਰ ਫੜ ਦੇਣਾ। ਪੰਜਾਬ ਦੇ ਹੋਰ ਵੀ ਬੜੇ ਮੁੱਦੇ ਨੇ ਜਿਹਨਾਂ ਮੁੱਦਿਆਂ ਦੇ ਉੱਤੇ ਗੱਲ ਜਿਹੜੀ ਹੋਣੀ ਚਾਹੀਦੀ ਆ, ਪੰਜਾਬ ਦੇ ਵਿਕਾਸ ਦੀ ਗੱਲ ਹੋਣੀ ਚਾਹੀਦੀ ਆ, ਕਿਸਾਨਾਂ ਦੀ ਗੱਲ ਹੋਣੀ ਚਾਹੀਦੀ ਆ, ਨੌਜਵਾਨੀ ਦੀ ਗੱਲ ਹੋਣੀ ਚਾਹੀਦੀ ਆ, ਰੁਜ਼ਗਾਰ ਦੀ ਗੱਲ ਹੋਣੀ ਚਾਹੀਦੀ ਆ, ਉਸ ਮੁੱਦੇ ਉੱਤੇ ਸਰਕਾਰ ਦਾ ਕੋਈ ਵੀ ਬਿਆਨ ਜਿਹੜਾ ਉਹ ਦਿਨ ਕਦੇ ਵੀ ਨਹੀਂ ਅੱਜ ਤੱਕ ਸਾਹਮਣੇ ਆਇਆ ਇਹਨਾਂ 4 ਮਹੀਨਿਆਂ 'ਚ। ਹਾਂ, ਭ੍ਰਿਸ਼ਟਾਚਾਰ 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 ਹੀ ਲੈ ਕੇ ਸਰਕਾਰ ਆਪਣੀ ਪਿੱਠ ਥਾਪੜ ਦੀ ਨਜ਼ਰ ਆਉਂਦੀ ਆ, ਪਰ ਡਿੱਗ ਫਿਰ ਮੂਹਦੇ ਮੂੰਹ ਡਿੱਗ ਪੈਂਦੀ ਆ। ਜਿਸ ਤਰੀਕੇ ਨਾਲ ਕੁਲਦੀਪ ਸਿੰਘ ਧਾਲੀਵਾਲ ਤ੍ਰਿਪਤ ਰਜਿੰਦਰ ਸਿੰਘ ਮਾਮਲਾ ਦੇ ਉੱਤੇ ਵਾਪਸ ਗਏ, ਜਿਸ ਤਰੀਕੇ ਨਾਲ ਕੱਲ੍ਹ ਸੰਗਤ ਸਿੰਘ ਗਿੱਲ ਜੀ ਆ ਹਾਈਕੋਰਟ ਦੇ ਵਿੱਚ ਜ਼ਮਾਨਤ ਲੈਣ ਵਿੱਚ ਸਫਲ ਹੋ ਗਏ, ਜਗਿੰਦਰਪਾਲ ਭੂਆ ਜ਼ਮਾਨਤ ਲੈਣ 'ਚ ਸਫਲ ਹੋ ਗਏ। ਸੋ ਸਰਕਾਰ ਦੀਆਂ ਜਿਹੜੀ ਨੀਤੀਆਂ ਨੇ, ਬਸ ਉਹ ਅਸੀਂ ਕਹਿ ਸਕਦੇ ਕਿ ਬਚਕਾਨਾ ਨੀਤੀਆਂ ਨੇ, ਕਿਉਂਕਿ ਸਰਕਾਰ ਦੇ ਜਿੰਨੇ ਵੀ ਮੁਲਾਜ਼ਮ ਬੰਦੇ ਨੇ ਉਹ ਸਾਰੇ ਨਵੇਂ ਨੇ, ਤੇ ਅਫਸਰਸ਼ਾਹੀ ਜਿਸ ਤਰੀਕੇ ਨਾਲ ਪਹਿਲੇ ਗੱਲ ਕੀਤੀ ਹੈ, ਅਫਸਰਸ਼ਾਹੀ ਇਹਨਾਂ ਦੀ ਪੇਸ਼ ਨਹੀਂ ਜਾਣ ਦੇਣ ਲਈ, ਤਾਂ ਪੇਸ਼ ਨਾ ਜੇਣ ਕਰਕੇ ਹੀ ਸਰਕਾਰ ਜਿਹੜੀ ਇਸੇ ਤਰੀਕੇ ਨਾਲ ਕਦੇ ਵਾਅਦਾ ਕਰਦੀ ਕਦੇ ਬੈਕਫੁੱਟ ਤੇ ਜਾ ਡਿੱਗਦੀ ਹੈ। ਜੀ ਬਿਲਕੁਲ ਜੀ ਬਿਲਕੁਲ। ਸੋ ਬੈਕਫੁੱਟ ਤੇ ਜਾਵੇ ਜਾਂ ਫਿਰ ਕੁਝ ਵੀ ਹੋਵੇ, ਲੇਕਿਨ ਟਾਰਗੇਟ ਜ਼ਰੂਰ ਕਰਦੀ ਹੋਈ ਨਜ਼ਰ ਆ ਰਹੀ ਹੈਗੀ, ਖਾਸ ਤੌਰ ਤੇ ਕਾਂਗਰਸ ਦੇ ਮੰਤਰੀਆਂ ਨੂੰ। ਤੇ ਦੂਸਰੇ ਪਾਸੇ ਅਕਾਲੀ ਦਲ ਦੇ ਵੱਲੋਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ MPs ਨੂੰ ਟਾਰਗੇਟ ਕੀਤਾ ਗਿਆ। ਉਹਨਾਂ ਨੇ ਸਾਰੇ MPs ਨੂੰ ਬੰਧੂਆ ਮਜ਼ਦੂਰ, ਕੇਜਰੀਵਾਲ ਦੇ ਬੰਧੂਆ ਮਜ਼ਦੂਰ ਦੀ ਉਪਾਧੀ ਦਿੱਤੀ ਹੈ। ਆਖਿਰ ਕਿਹੜੇ ਸੰਦਰਭ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕੇਜਰੀਵਾਲ ਦੇ ਬੰਧੂਆ ਮਜ਼ਦੂਰ ਕਿਹਾ ਗਿਆ ਪੰਜਾਬ ਦੇ ਸਾਰੇ MPs ਨੂੰ? ਕੀ ਕਾਰਨ ਰਹੇ ਨੇ ਉਸਦੇ? ਦੇਖੋ, ਜਿਸ ਤਰ੍ਹਾਂ ਅੱਜ ਲੋਕ ਸਭਾ ਦਾ ਸੈਸ਼ਨ ਜਿਹੜਾ ਸ਼ੁਰੂ ਹੋ ਚੁੱਕਾ, ਤਾਂ ਉਹਦੇ ਵਿੱਚ ਬੀਬੀ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਜਿਹੜੇ ਚੁਣੇ ਹੋਏ ਮੈਂਬਰ ਦੇ ਉਹ ਪਹੁੰਚੇ, ਤਾਂ ਉੱਥੇ ਹਰਸਿਮਰਤ ਕੌਰ ਹੋਣੀ ਵੀ ਪਹੁੰਚਦੇ, ਬਤੌਰ ਲੋਕ ਸਭਾ ਮੈਂਬਰ ਸੰਸਦ ਮੈਂਬਰ ਸੁਖਬੀਰ ਹੋਣੀ ਵੀ ਪਹੁੰਚਣਗੇ। ਤਾਂ ਆਮ ਸੁਖਬੀਰ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਮੱਸਿਆ ਉਹ ਇਹ ਆ ਕਿ ਉਹ ਸ਼ਾਇਦ ਅਸਲ ਮੁੱਦਿਆਂ ਦੇ ਉੱਤੇ ਗੱਲ ਕਰਨ ਭਾਵੇਂ ਨਾ ਕਰਨ, ਉਹਨਾਂ ਨੇ ਹਰ ਗੱਲ ਜਿਹੜੀ ਆ ਪੰਜਾਬ ਦੇ ਸੰਬੰਧ ਵਿੱਚ ਉਨੜੇ ਕਰਨੀ ਕਰਨੀ ਹੈ, ਪੰਜਾਬ ਦੇ MPs ਦੀ ਗੱਲ ਕਰਨੀ। ਤਾਂ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇਹ ਗੱਲ ਦਾ ਇਤਰਾਜ਼ ਆ ਕਿ ਰਾਜ ਸਭਾ ਦੇ ਜਿਹੜੇ ਮੈਂਬਰ ਸਨ ਇਹਨਾਂ ਨੇ ਅੱਜ ਜਿਹੜਾ ਰੌਲਾ ਪਾਇਆ ਉਹ ਆਪਣੇ ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਨੇ ਸਿੰਗਾਪੁਰ ਜਾਣਾ, ਸਿੰਗਾਪੁਰ ਨਾ ਜਾਣ ਵਾਸਤੇ ਕੇਂਦਰ ਸਰਕਾਰ ਜਿਹੜੀ ਇਜਾਜ਼ਤ ਨਹੀਂ ਦੇ ਰਹੀ, ਤਾਂ ਇਸ ਮੁੱਦੇ ਤੇ ਉਹਨਾਂ ਨੇ ਹੰਗਾਮਾ ਕੀਤਾ। ਤਾਂ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇਹ ਗੱਲ ਭੈੜੀ ਲੱਗੀ, ਉਹ ਕਹਿੰਦੀ ਕਿ ਇਸ ਕਰਕੇ ਇਹ ਬੰਧੂਆ ਮਜ਼ਦੂਰਾਂ ਦੀ ਸ਼ਕਲ 'ਚ ਆ ਕਿ ਜਿਹਨਾਂ ਨੇ ਪੰਜਾਬ ਦੇ ਉਹਨਾਂ ਹੱਕਾਂ ਜਾਂ ਉਹਨਾਂ ਮੁੱਦਿਆਂ ਦੀ ਗੱਲ ਜਿਹੜੀ ਹੈ ਇਹਨਾਂ ਰਾਜ ਸਭਾ ਮੈਂਬਰਾਂ ਨੇ ਨਹੀਂ ਕੀਤੀ, ਕੇਵਲ ਤੇ ਕੇਵਲ ਆਪਣੀ ਜਿਹੜੀ ਗੱਲ ਆ ਉਹ ਕਰਦੇ ਪਏ ਆ, ਇਸ ਕਰਕੇ ਇਹ ਬੰਧੂਆ ਮਜ਼ਦੂਰ ਨੇ। ਇਹਨਾਂ ਨੂੰ ਚਾਹੀਦਾ ਕਿ ਇਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ, ਚੰਡੀਗੜ੍ਹ ਦੇ ਹਰਿਆਣੇ ਦੀ ਜਿਹੜੀ ਰਾਜਧਾਨੀ ਜਿਹੜੀ ਜਗ੍ਹਾ ਮੰਗੀ ਆ ਉਸ ਦੇ ਵਿਰੋਧ ਦੇ ਵਿੱਚ ਆਪਣੀ ਆਵਾਜ਼ ਉਠਾਉਣ, ਉਹਦਾ ਵਿਰੋਧ ਇਹਨਾਂ ਨੂੰ ਕਰਨਾ ਚਾਹੀਦਾ। ਲਖਵਿੰਦਰ ਜੀ, ਗੱਲ ਇਹ ਹੈਗੀ ਆ ਕਿ ਕਿਸੇ ਨੂੰ ਕੀ ਵਿਰੋਧ ਕਰਨਾ ਚਾਹੀਦਾ, ਕਿਸੇ ਨੂੰ ਕੀ ਨਹੀਂ ਕਰਨਾ। ਨਾਲ ਹੀ ਬੀਬੀ, ਮਾਫ਼ ਕਰਨਾ, ਮੈਂ ਗੱਲ ਕੰਪਲੀਟ ਬਾਅਦ 'ਚ ਕਰਨਾ, ਬੀਬੀ ਹਰਸਿਮਰਤ ਕੌਰ ਹੁਣ ਕਹਿੰਦੇ ਆ ਕਿ ਅਸੀਂ ਹੁਣ ਕੱਲ੍ਹ ਨੂੰ ਜਾ ਕੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧੀ ਅਸੀਂ ਗੱਲ ਕਰਾਂਗੇ, ਅਸੀਂ ਰੌਲਾ ਪਾਵਾਂਗੇ, ਅਸੀਂ ਧਰਨਾ ਪਾਵਾਂਗੇ, ਜੋੜੀ ਗੱਲਬਾਤ ਉਹਨਾਂ ਨੇ ਕੀਤੀ। ਲਖਵਿੰਦਰ ਜੀ, ਸੋਚਣ ਵਾਲੀ ਗੱਲ ਆ ਕਿ ਦੋ ਤੇ ਤੁਸੀਂ ਮੀਆਂ ਬੀਬੀ ਤੇ ਇਸ ਵੇਲੇ ਲੋਕ ਸਭਾ ਦੇ ਵਿੱਚ ਤੁਸੀਂ ਹੈਗੇ ਜੇ, ਰਾਜ ਸਭਾ ਦਾ ਮੇਰਾ ਨਹੀਂ ਖਿਆਲ ਅਕਾਲੀ ਦਲ ਦਾ ਕੋਈ ਹੁਣ ਕੋਈ ਉਮੀਦਵਾਰ ਪੰਜਾਬ ਤੋਂ ਵਿੱਚ ਹੈਗਾ, ਇਹ ਬੀਬੀ ਜੀ ਹੁਣ ਕਿਹੜੇ ਆਧਾਰ ਤੇ ਇਹ ਰੌਲਾ ਜਿਹੜਾ ਉੱਥੇ ਪਾਉਣਗੇ, ਜਾਂ ਧਰਨਾ? ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਹਰ ਸ਼੍ਰੋਮਣੀ ਅਕਾਲੀ ਦਲ ਨੇ ਵੇਖ ਲਿਆ ਕਿ ਸੰਗਰੂਰ ਦੀ ਜਿਮਨੀ ਚੋਣ 'ਚ ਉਹਨਾਂ ਦਾ ਕੀ ਹਾਲ ਹੋਇਆ, ਬੀਬੀ ਜੀ ਫਿਰ ਉਸ ਮੁੱਦੇ ਨੂੰ ਲੈ ਕੇ ਕਹਿੰਦੇ ਕਿ ਅਸੀਂ ਗੱਲ ਕਰਾਂਗੇ। ਕੱਲ੍ਹ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੁੱਦੇ ਨੂੰ ਲੈ ਕੇ ਬੀਬੀ ਹਰਸਿਮਰਤ ਕੌਰ ਬਾਦਲ
लोग सभा दे जेकर गूंजणगे जां अपनी आवाज उठाउणगे तां कि उत्थे बैठे सिमरजीत सिंह मान उन्हां दे हक विच बोलणगे। प्रश्न तां इह वी आ तां घट तों घट बीबी जी नूं इह चाहीदा कि किसी नूं बंदवा मजदूर कहण तों पहलां अपनी बीते समय च नभाई गई उस भूमिका नूं जरूर वेख लैणा चाहीदा कि उन्होंने पंजाब दे उन्हां मुद्दियां दी गल किस हद तक कीती। किसानी संघर्ष जदों छिड़िया तां उस वक्त इहो ही बीबी हरसिमरत कौर बादल इहो ही सरदार सुखबीर सिंह बादल भाजपा दे नाल हथ मीटदे नजर आए, उन्हां दे हक विच बैठे। ईवन के वड्डे प्रकाश वड्डे बादल साहब पासों भी इन्हां काले कानूनां दे हक दे विच बयान उन्होंने दबाता और बीबी हरसिमरत कौर हर स्टेज पर जाके मोदी साहब वालों जिहड़े पेश कीते काले कानूनां की शलाघा करदे ते किसानां नूं कहिंदे कि तुसीं इन्हां नूं मंजूर करो। बाद जो फिर किसानों का दबाव बढ़िया तो फिर की हाल होया ते कहन दा अर्थ यह है लखविंदर कि तुसी अपनी भूमिका नूं वेखो कि तुहाडी भूमिका कित्थों तक आ। तुसी उस लोक सभा संसद दे विच जां राज सभा दे विच तुसी इह वेख नहीं गए कि आम आदमी पार्टी दे विधायक की कर रहे आ। तुहाडी ड्यूटी यह नहीं आ, तुहाडी ड्यूटी यह आ कि तुसी की कर रहे जी, तुसी अपना कोई पंजाब दे हक्कां जां पंजाब दे हितां दे प्रति की आवाज उठाई आ। जिवें संसद दा इजलास चलना ते पहले दिन ही तुसी जेकर राजनीति करन लग पे जे ਤਾਂ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਅਤੇ ਤੁਹਾਡੇ ਅਕਸ ਤੇ ਸਵਾਲੀਆ ਚਿੰਨ ਜਿਹੜਾ ਨਾ ਪ੍ਰਸ਼ਨ ਚਿੰਨ ਲੱਗਦਾ। ਆਮ ਆਦਮੀ ਪਾਰਟੀ ਜੋ ਕਰਦੀ ਉਹਨੂੰ ਕਰਨ ਦਿਓ, ਉਹ ਲੋਕ ਪੁੱਛਣਗੇ, ਲੋਕ ਉਹਨਾਂ ਨੂੰ ਕਹਿਣਗੇ, ਉਹਨਾਂ ਦਾ ਵਤੀਰਾ। ਤੁਸੀਂ ਉਹਨਾਂ ਵੱਲ ਗੱਲ ਕਰਨ ਦੀ ਬਜਾਏ, ਕਿਉਂਕਿ ਲੋਕ ਸਭਾ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਵਿਰੋਧੀ ਧਿਰ 'ਚ ਆ, ਹੁਣ ਉਹ ਸਰਕਾਰ ਦਾ ਅੰਗ ਨਹੀਂ ਆ, ਅਤੇ ਤੁਸੀਂ ਵਿਰੋਧੀ ਧਿਰ ਦੇ ਨੇਤਾ ਦੇ ਰੂਪ ਦੇ ਵਿੱਚ ਤੁਸੀਂ ਸਰਕਾਰ ਨੂੰ ਘੇਰਨਾ ਆ, ਨਾ ਕਿ ਉੱਥੇ ਜਾ ਕੇ ਪੰਜਾਬ ਸਰਕਾਰ ਨੂੰ ਘੇਰਨਾ। ਪੰਜਾਬ ਸਰਕਾਰ ਜੋ ਕਰਦੀ ਆ ਇਹ ਪੰਜਾਬ ਦੇ ਵਿੱਚ ਗੱਲ, ਤੁਹਾਡੇ ਵਿਧਾਇਕ ਜਿਹੜੇ ਨੇ ਅਲੀ ਆ ਮਨਪ੍ਰੀਤ ਸਿੰਘ ਅਲੀ ਜਾਂ ਹੋਰ ਗਨੀਬ ਕੌਰ ਨੇ, ਉਹ ਇਸ ਮੁੱਦੇ 'ਤੇ ਪੰਜਾਬ ਸਰਕਾਰ ਨੂੰ ਘੇਰਨਗੇ। ਤੁਸੀਂ ਉੱਥੇ ਕੱਲ੍ਹ ਜਾ ਕੇ ਕੀ ਕੀਤੀ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲੇਗਾ, ਤਾਂ ਉੱਥੇ ਲੋਕ ਸਭਾ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਜਿਹੜੀ ਡਿਊਟੀ ਹੈ ਜਾਂ ਅਕਾਲੀ ਦਲ ਦਾ ਜਿਹੜਾ ਫਰਜ਼ ਆ ਉਹ ਇਹ ਬਣਦਾ ਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰੇ। ਉੱਥੇ ਇਹ ਨਹੀਂ ਬਣਦਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੀ ਕਰਦੇ ਪਏ, ਮਾਫ ਕਰਨਾ ਜਿਹੜੇ ਰਾਜ ਸਭਾ ਮੈਂਬਰ ਦੇ ਉਹ ਕੀ ਕਰਦੇ ਪਏ ਨੇ, ਉਹ ਧਰਨਾ ਕਿਉਂ ਲਾ ਰਹੇ ਨੇ, ਉਹਨਾਂ ਨੂੰ ਲਾਉਣ ਦਿਓ ਉਹ, ਕਿਉਂਕਿ ਉਹਨਾਂ ਦੀ ਆਪਣੀ ਮਰਜ਼ੀ ਹੈ, ਉਹਨਾਂ ਨੇ ਵੇਖਣਾ ਕਿ ਉਹਨਾਂ ਨੂੰ ਕਿਹੜੀ ਚੀਜ਼ ਪਸੰਦ ਆ। ਅਤੇ ਉੱਥੇ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਆ, ਤੁਸੀਂ ਵਿਰੋਧੀ ਧਿਰ ਦੇ ਭੂਮਿਕਾ ਜੇ ਸੱਤਾਧਾਰਧਾਰੀ ਜਿਹੜੀ ਹੈਗੀ ਆ ਉਹ ਭਾਜਪਾ ਆ, NDA ਦੀ ਸਰਕਾਰ ਆ, ਉੱਥੇ ਵਿਰੋਧ ਕਰਦਾ ਤੁਹਾਡਾ ਉਹਨਾਂ ਦਾ ਬੰਦਾ, ਨਾ ਕਿ ਤੁਸੀਂ ਭਾਰਤੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰਾਂ ਦਾ ਕਰ ਕਰਕੇ ਇੰਨੀ ਗੱਲ ਕਹਿ ਰਹੇ ਜੇ ਕਿ ਇਹ ਪੰਜਾਬ ਦੇ ਮੁੱਦੇ ਨਹੀਂ ਚੁੱਕੇ। ਜੇਕਰ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ ਤਾਂ ਅੱਜ ਰਾਘਵ ਚੱਡਾ ਨੇ ਮੁੱਦਾ ਉੱਥੇ ਚੁੱਕਿਆ ਕਿ ਜਦੋਂ MSP ਦੀ ਕਮੇਟੀ ਆ ਉਹਦੇ ਵਿੱਚ ਕਿਉਂ ਨਹੀਂ ਪੰਜਾਬ ਦੇ ਨੁਮਾਇੰਦੇ ਨੂੰ ਦਾਖਲ ਕੀਤਾ ਗਿਆ। ਇਸ ਸੰਬੰਧੀ ਤਾਂ ਬੀਬੀ ਜੀ ਕੁਝ ਬੋਲੇ ਨਹੀਂ, ਚਲੋ ਉਹਨੇ ਰੌਲਾ ਪਾਇਆ ਨਹੀਂ ਉਹਦੀ ਗੱਲ ਸੁਣੀ ਕਿ ਜਿਸ ਤਰੀਕੇ ਨਾਲ ਗੱਲ ਤਾਂ ਕੀਤੀ, ਪਰ ਤੁਸੀਂ ਇਸ ਗੱਲ ਛੱਡ ਕੇ ਤੁਸੀਂ ਦੂਜੇ ਪਾਸੇ ਹੋ ਤੁਰੇ। ਸੋ ਬੀਬੀ ਹਰਸਿਮਰਤ ਕੌਰ ਹੋਣਾ ਨੂੰ ਵੀ ਚਾਹੀਦਾ ਕਿ ਰਾਜਨੀਤੀ ਦੇ ਥੋੜੇ ਜਿਹੇ ਜਿਹੜੇ ਦੋ ਚਾਰ ਗੋਰੇ ਆ ਉਹ ਸਿੱਖ ਲੈਣ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹਾਸ਼ਰ ਹੋ ਰਿਹਾ ਤੇ ਜਿਸ ਤਰੀਕੇ ਨਾਲ ਬੰਧਵਾ ਮਜ਼ਦੂਰ ਜਿਹੜੇ ਇਹਨਾਂ ਨੇ ਆਪਣੇ ਵਿਧਾਇਕ ਬਣਾਏ ਹੋਏ ਸਨ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਬਕਾ ਵਿਧਾਇਕ ਮੰਤਰੀ ਜਿਹੜੇ ਬੰਧਵਾ ਮਜ਼ਦੂਰਾਂ ਦੇ ਰੂਪ 'ਚ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਜਣੇ ਦੇ ਕੱਲ੍ਹ ਖੁੱਲ੍ਹ ਕੇ ਆਵਾਜ਼ ਆਪਣੀ ਉਠਾ ਦਿੱਤੀ ਆ। ਘੱਟੋ ਘੱਟ ਤੁਸੀਂ ਬਾਕੀ ਬੰਧੂਆਂ ਮਜ਼ਦੂਰਾਂ ਨੂੰ ਵੇਖਣ ਦੀ ਬਜਾਏ ਆਪਣੀ ਪਾਰਟੀ ਵੱਲ ਵੇਖਣਾ ਚਾਹੀਦਾ ਕਿ ਤੁਹਾਡੀ ਪਾਰਟੀ 'ਚ ਕੀ ਬਣਦਾ ਪਿਆ। ਜੀ ਬਿਲਕੁਲ ਜੀ ਬਿਲਕੁਲ ਸਰ ਬਿਲਕੁਲ, ਕਿਉਂਕਿ ਜਿਹੜੇ ਰਿਹਾਈ ਕਰਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਨੇ, ਅਕਸਰ ਉਹਨਾਂ ਬਿਆਨਾਂ ਦੇ ਉੱਪਰ ਹੀ ਆਪ ਵੀ ਘਿਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਵਿਰੋਧੀ ਇਹਨਾਂ ਦੇ ਵਿਰੋਧੀ ਇਹ ਗੱਲ ਕਹਿੰਦੇ ਨੇ ਵੀ ਭਾਈ ਹੁਣ ਤੱਕ ਤੁਸੀਂ ਨੇ ਕੀ ਕੀਤਾ ਗਾ, ਕਿਉਂਕਿ ਇਲੈਕਸ਼ਨਾਂ ਦੇ ਵੇਲੇ ਇਹ ਮੁੱਦੇ ਯਾਦ ਆਉਣ ਲੱਗ ਜਾਂਦੇ ਨੇ ਜਿਸ ਦੇ ਉੱਪਰ ਅਕਾਲੀ ਦਲ ਆਪ ਹੀ ਘਿਰਦਾ ਹੋਇਆ ਨਜ਼ਰ ਆਉਂਦਾ। ਸੁਣਕੀ ਸਾਹਿਬ ਤੁਸੀਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸ਼ੁਕਰੀਆ ਲਖਵਿੰਦਰ ਜੀ। ਸੋ ਇਹ ਸਨ ਪ੍ਰੋਫੈਸਰ ਮਨਜੀਤ ਅਣਖੀ ਜੀ, ਜਿਹਨਾਂ ਦੇ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਹ ਤੱਕ ਸਾਨੂੰ ਦਿਓ ਇਜਾਜ਼ਤ। ਧੰਨਵਾਦ।